ਆਪਣੇ ਪਿੰਡ ਨੂੰ ਤੁਰਿਆ ਆ ਰਿਹਾ, ਆਪਣੇ ਸਿਰ ਤੇ ਟੱਪ ਚੱਕਿਆ ਹੋਇਆ, ਘਰਵਾਲੀ ਦੇ ਕੱਚੇ ਪੁਰ ਵੀ ਦਿੱਤੀ ਹੋਈ ਹੈ, ਆਪ ਛੇਤੀ ਛੇਤੀ ਤੁਰਿਆ ਆਉਂਦਾ ਵੀ ਸੂਟ ਡੁੱਬਣ ਤੋਂ ਪਹਿਲਾਂ ਘਰੇ ਪਹੁੰਚੇਗੀ ਤਾਂ ਵਧੀਆ ਗੱਲ ਹੈ। ਜੇ ਰਸਤੇ 'ਚ ਨੀਰਾ ਹੋ ਗਿਆ, ਕੋਈ ਚੋਰ ਚੱਕਾ ਚੱਕ ਗਿਆ, ਨਾਲੇ ਤਾਂ ਜਿਹੜਾ ਮਾੜਾ ਮੋਟਾ ਟੂਨ ਚੱਲਦਾ ਪਿਆ ਇਹ ਹਾਰੂਗਾ, ਨਾਲੇ ਮੋਟਰ 'ਚ ਮਾਰ ਸੇਕ ਜੂਗਾ, ਇਸ ਕਰਕੇ ਛੇਤੀ ਛੇਤੀ ਤੁਰਿਆ ਜਾਂਦਾ। ਉਹ ਵਿਚਾਰੀ ਮਗਰੋਂ ਪਹਿਲੀ ਵਾਰੀ ਕਿ ਦੂਜੀ ਵਾਰੀ ਸਹੁਰਿਆਂ ਨੂੰ ਚੱਲੀ ਹੈ, ਉਹ ਸੰਗਦੀ ਵਾਰੀ ਨੇੜੇ ਹੋ ਕੇ ਤੁਰਦੀ, ਉਹ ਤਾਂ ਫਰਾਂਗ ਪਿੱਛੇ ਤੁਰੀ ਆਉਂਦੀ ਹੈ। ਨੇੜੇ ਹੋ ਕੇ ਤੁਰਪੀ, ਕਿਸੇ ਨੇ ਪਛਾਣ ਲਏ ਤਾਂ ਪਿੰਡ ਜਾ ਕੇ ਗੱਲਾਂ ਕਰਨਗੇ, ਯਾਰ ਕੱਲ੍ਹ ਦੇ ਆ ਗਏ ਸੀਗੇ, ਅੱਜ ਖਾ ਕੇ ਤੁਰਦੇ। ਇੰਨਾ ਸੰਗ ਕਰਨ ਦਾ ਜ਼ਮਾਨਾ ਸੀ, ਅੱਜ ਕੱਲ੍ਹ ਆਉਂਦਾ ਥੋੜ੍ਹੀ ਹੈ ਜੇ ਵਿਆਹ ਤੋਂ ਪਹਿਲਾਂ ਹੀ। ਜਵਾਬ ਹੁੰਦਾ ਐਡਵਾਂਸ ਹੋ ਗਏ ਆ, ਬੜੇ ਐਡਵਾਂਸ ਹੋ ਗਏ ਲੋਕੀ, ਸਾਰੀ ਟਾਈਮ ਦੇਣਾ ਹਾਕ ਮਾਰ ਕੇ ਮੁਟਿਆਰ ਕਰ ਵਾਲੇ ਨੂੰ ਕਹਿੰਦੀ ਕਹਿੰਦੀ ਉਹ ਬੜਿਆ ਲੋਕਾਂ ਮੈਂ ਤੁਰਿਆ ਜਾਂਦਾ ਕਿਵੇਂ ਇਕੱਲਾ ਹੀ ਹੁੰਦਾ, ਮਾਪਿਆਂ ਨੇ ਮੈਂ ਵੀ ਤੇਰੇ ਨਾਲ ਲਾ ਕੇ ਤੋਰੀ ਹੋਈ ਹੈ, ਖੱਬੇ ਸੱਜੇ ਅੱਗੇ ਪਿੱਛੇ ਦੇਖ ਲਾ, ਮੈਂ ਤੇਰੇ ਮਗਰ ਤੁਰੀ ਆਉਣੀ ਹੈ, ਸਿਖਰ ਦੁਪਹਿਰਾ ਸਿਰ ਤੇ ਆਇਆ ਹੋਇਆ ਤਾਂ ਅੱਖ ਨਿਕਲਦੀ ਹੈ, ਮੁੜਕੇ ਨਾਲ ਮੇਰਾ ਬੁਰਾ ਹਾਲ ਹੈ, ਥੱਕ ਕੇ ਮੈਂ ਚੂਰ ਹੋਈ ਪਈ ਹੈ, ਹਾਕਾ ਮਾਰ ਦੇਣਾ ਮੇਰਾ ਗਲ ਸੁੱਕਿਆ ਫਿਰ ਪਾ ਦੇ, ਤੂੰ ਤਾਂ ਨਿਸ਼ਾਨ ਕੀ ਸੰਘਣੀ ਹੈ, ਆ ਜਾ ਬਹਿ ਜਾ, ਲੋਕੜੀ ਆਰਾਮ ਕਰ ਲੈ, ਕੁਝ ਕਹਿ ਲੈ, ਕੁਝ ਸੁਣ ਲੈ, ਕੁਝ ਸਮਝ ਲੈ, ਕੁਝ ਸਮਝਾ ਲੈ। ਜਦੋਂ ਮੈਂ ਸਹੁਰੇ ਘਰ ਪਹੁੰਚ ਗਈ ਉਦੋਂ ਤੱਕ ਮੈਂ ਗੱਲ ਜੋ ਇਹ ਨਹੀਂ ਮਿਲਣਾ, ਗੱਲਬਾਤ ਦਾ ਟਾਈਮ ਨਹੀਂ ਲੱਗਣਾ, ਨਾਲੇ ਸੱਸ ਨੇ ਚੌਂਕੇ ਚੋਂ ਥੱਲੇ ਪੈਰ ਲਾਉਣ ਨਹੀਂ ਦੇਣਾ, ਜਿਹੜੀਆਂ ਤੂੰ ਪਿਆਰ ਦੀਆਂ ਗੱਲਾਂ ਕਰੀਆਂ ਨੇ ਇੱਥੇ ਕਰ ਲੈ, ਗੱਭਰੂ ਗੱਲਾਂ ਨਹੀਂ ਹੋਈ, ਇਹ ਪਿਆਰ ਵਿਆਰ ਦੀਆਂ ਗੱਲਾਂ ਰਸਤੇ 'ਚ ਨਹੀਂ ਕਰੀਦੀਆਂ, ਘਰੇ ਜਾ ਕੇ ਡੰਜ ਲਾ ਦੀ ਜਿਹੜੀ ਰਹੂਗੀਆਂ ਆਹ
ਜਾਪਦੀ ਪਰੇ ਲੱਗੀ